You're listening to CNN Toronto, Chawla News Network Toronto. ਹੇ ਹੋ ਸਰਦਾਰ ਜਸਵੀਰ ਸਿੰਘ ਜੀ ਪੱਟੀ ਸਾਹਿਬ ਨਾਲ ਸਾਡੇ ਪ੍ਰੋਗਰਾਮ ਦੇ ਵਿੱਚ ਤੁਸੀਂ ਗੱਲਬਾਤ ਕਰਨੀ ਚਾਹੋ 905-813-1320 ਤੇ ਕਾਲ ਕੀਤੀ ਜਾ ਸਕਦੀ ਹੈ। ਪੱਟੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੈਲਕਮ ਜੀ, ਆਇਆਂ ਨੂੰ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਬੜੀ ਕਿਰਪਾ ਜੀ। ਮੋਟੇ ਮੋਟੇ ਕੋਟ ਠੰਡ ਲੱਗਦੀ ਆ, ਕਾਫੀ ਪਈ ਆ ਅੰਮ੍ਰਿਤਸਰ ਚ। ਹੈ ਠੰਡ ਹੋ ਗਈ ਹੈ, ਠੰਡ ਹੋ ਗਈ, ਠੰਡ ਹੋ ਗਈ, ਠੰਡ ਹੋ ਗਈ ਹੈ। ਹੋਰ ਸਭ ਠੀਕ ਠਾਕ? ਧੁੰਦ ਕਿੰਨੀ ਕੁ ਪੈ ਰਹੀ ਹੈ? ਬੜੀ ਕਿਰਪਾ, ਧੁੰਦ ਪੈ ਰਹੀ ਹੈ ਪਰ ਅੱਗੇ ਜਿੰਨੀ ਨੀ ਠੀਕ ਆ, ਪੈ ਰਹੀ ਧੁੰਦ ਪਰ ਉਹ ਨੀ ਵੀ ਜਿਹੜਾ ਹੈ ਨਾ ਬਿਲਕੁਲ ਨੇੜਿਓ, ਉਹ ਨੀ ਤੁਹਾਨੂੰ ਦੁਖੀ ਹੈ ਜੇ ਠੀਕ ਠਾਕ ਹੀ। ਸ਼ਹਿਰਾਂ ਦੇ ਵਿੱਚ ਸੜਕਾਂ ਦੇ ਉੱਤੇ ਤੁਹਾਨੂੰ ਪਤਾ ਜਦੋਂ ਕਣਕਾਂ ਨੂੰ ਪਾਣੀ ਲੱਗਦਾ ਵਾ ਸਾਰੀਆਂ ਸੁੱਖ ਸਹੂਲਤਾਂ ਨੇ ਕੈਨੇਡਾ ਦੇ ਵਿੱਚ, ਨਾ ਢੋਣ ਲਈ ਮੀਂਹ, ਜਿੰਨੇ ਵੀ ਸਾਡੇ ਇੱਥੇ ਵੀਰ ਰਹਿ ਰਹੇ ਨੇ, ਹੀਟਰ ਮਿਲਦੀ ਆ, ਏਸੀ ਮਿਲਦੇ ਨੇ ਗੱਡੀਆਂ ਦੇ ਵਿੱਚ ਵੀ, ਕਾਰਾਂ ਦੇ ਵਿੱਚ ਵੀ, ਮਾਲਾਂ ਦੇ ਵਿੱਚ ਵੀ, ਹਾਂਜੀ ਹਰ ਥਾਂ ਤੇ, ਜਿਹਦੇ ਵੀ ਬੱਸਾਂ ਦੇ ਵਿੱਚ ਵੀ, ਜਿਹੜੇ ਯਾਤਰੂ ਬੈਠੇ ਹੁੰਦੇ ਨੇ ਟ੍ਰੇਨਾਂ ਦੇ ਵਿੱਚ ਵੀ, ਹਰ ਤਰ੍ਹਾਂ ਦਾ ਸਾਨੂੰ ਸੁੱਖ ਸਹੂਲਤ ਇੱਥੇ ਮਿਲਦੀ ਹੈ। ਪਰ ਅਚਕੇ ਜਾਈਏ ਉਸ ਅੰਨਦਾਤੇ ਦੇ, ਉਸ ਕਿਸਾਨ ਦੇ ਜਿਹੜਾ ਸਵੇਰੇ ਉੱਠ ਕੇ ਇਸ ਸਰਦੀ ਦੇ ਵਿੱਚ ਵੀ ਕਣਕਾਂ ਨੂੰ ਪਾਣੀ ਲਾਉਣ ਜਾਂਦਾ, ਬੰਨੇ ਮੋੜਦਾ, ਹਾਂਜੀ, ਤੇ ਸਾਡੇ ਵਾਸਤੇ ਅੰਨ ਪੈਦਾ ਕਰਦਾ, ਸਲਿਊਟ ਹੈ ਜੀ, ਸਿਜਦਾ ਹੈ ਉਸਨੂੰ, ਹਾਂਜੀ। ਪਰ ਫਿਰ ਵੀ ਉਹ ਮੁਸ਼ਕਲਾਂ ਚ ਘਿਰਿਆ ਰਹਿੰਦਾ, ਫਿਰ ਵੀ ਉਹਨੂੰ ਧਰਨੇ ਲਾਉਣੇ ਪੈਂਦੇ, ਫਿਰ ਵੀ ਉਹਦੀਆਂ ਮੋਹਰਾਂ ਤੇ ਡਾਂਗਾਂ ਪੈਂਦੀਆਂ ਨੇ ਸਮੇਂ ਦਰ ਸਮੇਂ। ਵਾਹ, ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਟਵੀਟ ਕਰਕੇ ਲਿਖਿਆ, ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨਾ ਸ਼ਾਮਿਲ ਕਰਨਾ ਸ਼ਹੀਦਾਂ ਦਾ ਅਪਮਾਨ ਹੈ। ਤੇ ਭਾਈ ਤੁਹਾਡੇ ਰਾਜ ਦੇ ਵਿੱਚ ਵੀ ਨਹੀਂ ਸੀ ਹੁੰਦੀਆਂ ਜਦੋਂ ਤੁਸੀਂ ਕੁਰਸੀ ਦੇ ਉੱਤੇ ਬੈਠੇ ਹੁੰਦੇ ਸੀ? ਬਿਲਕੁਲ ਜੀ, ਜਿਹੜੀ ਪੰਜਾਬ ਦੀ ਝਾਕੀ ਆ ਜੀ, ਇਸ ਚੀਜ਼ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਬਿਲਕੁਲ, ਪੰਜਾਬ ਨੇ ਤੇ ਉਦੋਂ ਦੇਸ਼ ਦਾ ਢਿੱਡ ਭਰਿਆ ਸੀ ਜਦੋਂ ਅਮਰੀਕਾ ਨੇ ਕਣਕ ਜਿਹੜੀ ਮਕਸੀਕਨ ਜਿਹੜੀ ਬਰਬਾਦ ਕਣਕ ਉਹ ਵੀ ਦੇਣ ਤੋਂ ਇਨਕਾਰ ਕਰਤਾ ਸੀ, ਤੇ ਉਦੋਂ ਪੰਜਾਬ ਦੇ ਲੋਕਾਂ ਨੇ ਬਕਾਇਦਾ ਤੌਰ ਤੇ ਦੇਸ਼ ਦੇ ਅਨਾਜ ਭੰਡਾਰ ਭਰੇ ਸੀਗੇ। ਤੇ ਜੇ ਇਹ ਗੱਲ ਕਹਿ ਜੀ ਵੀ ਕਿ ਸੱਭਿਆਚਾਰ ਦੀ ਪਹਿਲੀ ਜਿਹੜੀ ਕਿਰਨ ਉਹ ਪੰਜਾਬ ਤੋਂ ਉੱਠੀ ਸੀ, ਕੋਈ ਅਤਕਥਨੀ ਨਹੀਂ। ਅੱਜ ਜਿਹੜੀਆਂ ਸਾਡੀਆਂ ਸ਼ਹਾਦਤਾਂ ਹੋਈਆਂ, ਜੇ ਸਾਡਾ ਇਤਿਹਾਸ ਆ, ਜੋ ਵਿਰਸਾ ਵਾ, ਉਹਨੂੰ ਅਸੀਂ ਅੱਖੋਂ ਪਰੋਖੇ ਕਰਕੇ ਜੇ ਕਹਿੰਦੇ ਵੀ ਨਹੀਂ ਇਹ ਤੁਹਾਡੀ ਰਿਜੈਕਟ ਰੱਦ ਕੀਤੀ ਜਾਂਦੀ ਤੁਹਾਡੀ ਝਾਕੀ, ਤੇ ਮੈਂ ਸੋਚਦਾ ਵੀ ਸ਼ਾਇਦ ਇਹ ਜਿਹੜੀ ਕਮੇਟੀ ਬਣੀ ਆ, ਇਹ ਕਮੇਟੀ ਕੀ ਹੁੰਦੀ ਹੈ ਜੀ, ਮੈਂ ਵੀ ਦੱਸਦਾ ਥੋੜਾ ਜਿਹਾ, ਸ਼ਾਇਦ ਲੋਕਾਂ ਨੂੰ ਨਹੀਂ ਪਤਾ। ਰੱਖਿਆ ਮੰਤਰਾਲਾ ਜਿਹੜਾ ਸਾਡਾ ਵਾ, ਜਿਹੜਾ ਉਹਦੇ ਅਧੀਨ ਇੱਕ ਕਮੇਟੀ ਬਣਦੀ ਆ, ਤੇ ਇਹ ਕਮੇਟੀ ਫੈਸਲਾ ਕਰਦੀ ਆ ਵੀ ਕਿਹੜੀ ਝਾਕੀ ਲੈਣੀ ਆ ਤੇ ਕਿਹੜੀ ਝਾਕੀ ਨਹੀਂ ਲੈਣੀ। ਇਹਦੇ ਵਿੱਚ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੇ ਤਿੰਨ ਝਾਕੀਆਂ ਉਹਨਾਂ ਨੂੰ ਜਿਹੜੀ ਸੀ ਉਹਦੇ ਪੋਸਟ ਬਣਾ ਕੇ ਭੇਜੀ ਵੀ ਸਾਡੀਆਂ ਇਹ ਝਾਕੀਆਂ ਹੋਣਗੀਆਂ, ਤੇ ਤਿੰਨੇ ਦੇ ਤਿੰਨ ਹੀ ਉਹਨੇ ਜਿਹੜੀ ਸੀ ਰੱਦ ਕਰ ਦਿੱਤੀ ਵੀ ਇਹ ਠੀਕ ਨਹੀਂ। ਹੁਣ ਉਹਦੇ ਉੱਤੇ ਕਹਿ ਦਿੱਤਾ ਗਿਆ ਭਗਵੰਤ ਮਾਨ ਨੇ ਵੀ ਅਸੀਂ ਆਹ ਝਾਕੀ ਭੇਜੀ ਸੋ ਉਹਨਾਂ ਰੱਦ ਕਰਤੀਆਂ, ਸਾਡੀ ਝਾਕੀ ਹੁਣ ਕਿਵੇਂ ਜਾ ਸਕਦੀ? ਇਸ ਝਾਕੀ ਨੂੰ ਅਸੀਂ ਰਿਜੈਕਟਡ ਲਿਖ ਕੇ 26 ਜਨਵਰੀ ਤੋਂ ਜਦੋਂ ਪੰਜਾਬ ਦੇ ਵਿੱਚ ਵੱਖ ਵੱਖ ਥਾਵਾਂ ਤੇ ਝੰਡੇ ਚੜਾ ਜਾਣਗੇ ਅਸੀਂ ਉੱਥੇ ਲੋਕਾਂ ਨੂੰ ਵਿਖਾਵਾਂਗੇ। ਚਲੋ, ਮਾਨ ਸਾਹਿਬ ਦੀ ਆਪਣੀ ਸ਼ਬਦ ਠੀਕ ਨੇ, ਕੋਈ ਗੱਲ ਨੀ ਵੀ ਇਹ ਝਾਕੀ ਰਿਜੈਕਟ ਕਿਉਂ ਕੀਤੀ ਜੀ, ਉਹ ਮਾਈ ਭਾਗੋ ਦੀ ਝਾਕੀ ਸੀ, ਸਾਡੇ ਸੱਭਿਆਚਾਰ ਦੀ ਝਾਕੀ ਸੀ, ਸਾਡੇ ਜਵਾਨਾਂ ਦੀ ਝਾਕੀ ਸੀ। ਸ਼ਾਇਦ ਤੁਹਾਨੂੰ ਚਾਵਲਾ ਸਾਹਿਬ ਪਤਾ ਹੋਊਗਾ, ਸ਼ਾਇਦ ਮੈਨੂੰ ਯਾਦ ਨਹੀਂ, ਉਹ ਕੈਪਟਨ ਦੀ ਸਰਕਾਰ ਸੀ ਕਿ ਅਕਾਲੀਆਂ ਦੀ ਸਰਕਾਰ ਸੀਗੀ, ਜਿਹੜੀ ਸਿੱਖ ਰੈਜੀਮੈਂਟ ਆ ਉਹਦੀ ਟੁਕੜੀ ਨੂੰ ਜਿਹੜਾ ਸੀ ਗਾਇਬ ਕਰ ਦਿੱਤਾ ਗਿਆ। ਜਦੋਂ ਉਹਨੂੰ ਕਹਿ ਦਿੱਤਾ ਗਿਆ ਸੀ ਵੀ ਇਹਨਾਂ ਨੂੰ ਨਹੀਂ ਜਾ ਦਿੱਤੀ ਜਾਊਗੀ, ਤੇ ਬੜਾ ਰੌਲਾ ਪਿਆ ਸੀ ਪੰਜਾਬ ਤੇ, ਪੈਣਾ ਪੈਣਾ ਸੀ, ਵਿਦੇਸ਼ਾਂ ਤੋਂ ਲੋਕਾਂ ਦਾ ਰੌਲਾ ਪਿਆ ਸੀ ਭਾਈ, ਜਿਹੜੀ ਸਭ ਤੋਂ ਜ਼ਿਆਦਾ ਆਕਰਸ਼ਕ ਜਿਹਦੇ ਵਿੱਚ ਲੋਕਾਂ ਦਾ ਜ਼ਿਆਦਾ ਧਿਆਨ ਹੁੰਦਾ, ਜਿੰਨੇ ਵੀ ਵਿਦੇਸ਼ੀ ਮਹਿਮਾਨ ਜਾਂਦੇ ਉਹ ਜੇ ਤਸਵੀਰਾਂ ਖਿੱਚਦੇ, ਸਭ ਤੋਂ ਜ਼ਿਆਦਾ ਤਸਵੀਰਾਂ ਉਸ ਪਰੇਡ ਦੀ ਖਿੱਚਦੇ ਜੀ, ਜਿਨ੍ਹਾਂ ਨੇ ਇੱਕੋ ਰੰਗ ਦੀਆਂ ਦਸਤਾਰਾਂ ਸਜਾ ਕੇ ਉੱਤੇ ਕੜੇ ਪਾਏ ਹੁੰਦੇ ਤੇ ਵਿਲੱਖਣ ਤਸਵੀਰ ਪੇਸ਼ ਕਰਦੇ, ਫਿਰ ਇਹਨਾਂ ਨੂੰ ਉਹ ਵਾਪਸ ਲੈਣੀ ਪਈ ਸੀ ਅਗਲੀ ਵਾਰੀ।
ਹੁਣ ਐਤਕੀ ਜਿਹੜੀ ਇੱਕ ਗੱਲ ਅਸੀਂ ਕਹਿੰਦੇ ਚਲੋ ਰਿਜੈਕਟ ਕਰਤੀ ਕੋਈ ਗੱਲ ਨੀ, ਤੁਸੀਂ ਉਹੀ ਗੱਲ ਹੈਗੀ, ਲੇਕਿਨ ਇਹ ਹੈ ਵੀ ਜਿਹੜੀ ਹੁਣ ਰਿਜੈਕਟ ਕੀਤੀ ਕਿ ਜਿਵੇਂ ਪੱਛਮੀ ਬੰਗਾਲ ਹੋਈ, ਕੇਰਲਾ ਹੋਈ, ਪੰਜਾਬ, ਇੱਥੇ ਤੇ ਗਵਰਨਮੈਂਟ ਹੈ ਨੀ ਭਾਜਪਾ ਦੀ, ਇਹ ਸੰਕੇਤ ਦਿੰਦੀ ਆ ਵੀ ਬੇਕਾਇਦਾ ਤੌਰ ਤੇ ਉਹਨਾਂ ਸਟੇਟਾਂ ਦੀਆਂ ਝਾਕੀਆਂ ਰੱਦ ਕੀਤੀਆਂ ਜਾ ਰਹੀ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਜੀ। ਹਾਂ ਚਲੋ, ਇਹ ਕੋਈ ਦੇਸ਼ ਦੇ ਦੇਸ਼ ਦੇ ਹਿੱਤ ਵਿੱਚ ਜਿਹੜੇ ਫੈਸਲੇ ਲੈਣ ਵਾਲੇ ਜਿਹੜੀ ਚੁਣੀ ਹੋਈ ਸਰਕਾਰ ਦੀ ਕਮੇਟੀ ਦੇ ਮੈਂਬਰ ਨੇ, ਕੋਈ ਸਹੀ ਥੋੜੀ ਕਰ ਰਹੇ ਆ। ਇੱਕ ਦੇਸ਼ ਵਿਰੋਧੀ ਗੱਲ ਨਹੀਂ ਜਿਹੜੀ ਆਪਾਂ ਕਰ ਰਹੇ ਹਾਂ ਕਿ ਜਿਹੜੇ ਇਹ ਕਰਿੰਦੇ ਬਿਠਾਏ ਨੇ, ਸਮਾਂ ਬੜਾ ਬਲਵਾਣਾ, ਤੁਹਾਡੀ ਥਾਂ ਤੇ ਕੁਝ ਹੋਰ ਆ ਜਾਣੇ ਨੇ, ਪਰ ਜਿਹੜੀ ਜਿਹੜੇ ਸੂਬੇ ਦੇ ਵਿੱਚ ਤੁਹਾਡੀ ਸਰਕਾਰ ਉਸ ਸੂਬੇ ਦੀਆਂ ਝਾਕੀਆਂ ਨੂੰ ਪ੍ਰਮਾਣ, ਤੇ ਜਿਹੜੇ ਸੂਬੇ ਦੇ ਵਿੱਚ ਤੁਹਾਡੀ ਸਰਕਾਰ ਨਹੀਂ ਉਸ ਸੂਬੇ ਦੀਆਂ ਤਿੰਨ ਝਾਕੀਆਂ ਵੀ ਹੋਣ ਤਾਂ ਤੁਸੀਂ ਰਿਜੈਕਟ ਕਰ ਦਿਓ, ਤੇ ਬਾਰਡਰ ਦੇ ਉੱਤੇ ਰੱਖਿਆ ਕਰਨ ਵਾਲੇ ਜਿਹੜੇ ਉਹ ਮਹਾਨ ਯੋਧਿਆਂ ਦੀਆਂ ਵੀ ਤੁਸੀਂ ਗੱਲਾਂ ਨੂੰ ਅੱਖੋਂ ਪਰੋਖੇ ਕਰ ਦਿਓ, ਦੇਸ਼ ਦੀ ਆਜ਼ਾਦੀ ਦੇ 88% ਪ੍ਰਵਾਨਿਆਂ ਨੂੰ ਤੁਸੀਂ ਅੱਖੋਂ ਪੁੱਕ ਕਰ ਦਿਓ, ਤੇ ਫਿਰ ਇਦੋਂ ਵੱਡੀ ਹੋਰ ਅਕਿਰਤਘਨਤਾ ਕੀ ਹੋ ਸਕਦੀ ਜੀ? ਕੀ ਇਦੋਂ ਵੱਧ ਹੋਰ ਕੀ ਹੋ ਸਕਦਾ ਹਨਾ? ਫਿਰ ਉਹ ਮੈਂ ਇਹਦੇ ਨਾਲ ਹੀ ਜੋੜ ਜੀ, ਇਹਦੇ ਨਾਲ ਹੀ ਜੋੜ ਲਿਆ। ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਕਾਂਗਰਸ ਤੋਂ ਸ਼ਿਫਟ ਹੋ ਕੇ ਇੱਧਰ ਆਏ ਨੇ, ਉਹਨਾਂ ਨੇ ਅਫਸੋਸ ਤੇ ਯਾਦ ਕੀਤਾ ਕਿ ਇਹ ਝਾਕੀ ਕਿਉਂ ਰਿਜੈਕਟ ਕੀਤੀ, ਨਹੀਂ ਹੋਣੀ ਚਾਹੀਦੀ। ਲੇਕਿਨ ਉਹਨਾਂ ਨੇ ਇਹ ਗੱਲ ਕੀਤੀ ਝਾਕੀ, ਇਹਨਾਂ ਨੂੰ ਕਿਹਾ ਵੀ ਸਫਿਸਟੀਕੇਟਡ ਮਾਡਰਨ ਲੈਵਲ ਦੀ ਇਹ ਝਾਕੀਆਂ ਕਈ ਵਾਰੀ ਪਹਿਲਾਂ ਵਿਖਾਈ, ਕੋਈ ਝਾਕੀ ਹੋਰ ਭੇਜੋ ਸਾਨੂੰ, ਉਹਨਾਂ ਨੇ ਸਾਨੂੰ ਬਾਹਰ ਨਹੀਂ ਕੀਤਾ। ਪਟੀ ਸਾਹਿਬ ਬਾਹਰ ਇਹ ਕਰੀ ਜਾ ਕੀ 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 ਛੋਟੇ ਸਾਹਿਬਜ਼ਾਦਿਆਂ ਨੂੰ ਵੀਰ ਦਿਵਸ ਮਨਾਇਆ ਜਾ ਰਿਹਾ ਉਹਨਾਂ ਦਾ ਇਹਨਾਂ ਦਿਨਾਂ ਦੇ ਵਿੱਚ, ਕੀ ਉਹਨਾਂ ਦੀਆਂ ਕਿਤੇ ਝਾਕੀਆਂ ਦੇ ਵਿੱਚ ਕਿਤੇ ਹੋਇਆ ਵਾ, ਕਿਤੇ ਮਤਲਬ ਉਹਨਾਂ ਦੀ ਕਿਤੇ ਪ੍ਰਦਰਸ਼ਨੀ ਹੋਵੇ ਕਿ ਆਹ ਸੀਗੇ ਇਹ, ਕਿਵੇਂ ਕਿਸ ਤਰੀਕੇ ਦੇ ਨਾਲ ਮਤਲਬ ਸਰਹੰਦੀ ਦੀ ਦੀਵਾਰ ਬਣਾਈ ਜਾਵੇ, ਢਹਿ ਢੇਰੀ ਹੋਣ, ਤਸਵੀਰਾਂ ਤਾਂ ਅਸੀਂ ਹੁਣ ਮਾਨਤਾ ਪ੍ਰਾਪਤ ਕੀਤੀਆਂ ਹੀ ਨੇ, ਪਰ ਕੁਝ ਸਕੂਲਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਦੇ ਰੋਲ ਵੀ ਕਰਨ ਲੱਗ ਪਏ ਨੇ, ਕਈ ਸਕੂਲਾਂ ਦੇ ਵਿੱਚ ਨੰਗੇ ਸਿਰ ਭੰਗੜੇ ਵੀ ਪੈਣ ਲੱਗ ਪਏ ਨੇ, ਡਾਂਸ ਵੀ ਹੋਣ ਲੱਗ ਪਏ ਨੇ, ਕੁੜੀਆਂ ਮੁੰਡੇ ਜਿਹੜੇ ਨੇ ਉਹ ਰਲ ਕੇ ਉੱਥੇ, ਹੁਣ ਮੈਂ ਉਹਨੂੰ ਕੀ ਕਹਾਂ, ਗੁਰਦੁਆਰਾ ਸਾਹਿਬ ਥੋੜ੍ਹੀ ਹੋਊਗਾ, ਮਹਾਰਾਜ ਦਾ ਸਰੂਪ ਰੱਖਿਆ ਉੱਥੇ, ਰੱਜ ਕੇ ਕੰਜਰਖਾਨਾ ਹੋਣਾ ਸ਼ੁਰੂ ਹੋ ਗਿਆ ਹੁੰਦੇ, ਕੋਈ ਹੈ ਬੋਲਦਾ ਸਾਡਾ ਕੋਈ? ਇਹ ਜਹੇਦਾਰ ਸਾਹਿਬ ਕਹਿਣਗੇ ਸਾਡੇ ਕੋਲ ਰਿਪੋਰਟ ਨਹੀਂ ਆਈ, ਇਨਫੋਰਮੇਸ਼ਨ ਨਹੀਂ ਪਹੁੰਚੀ, ਅਤੇ ਕਈਆਂ ਥਾਵਾਂ 'ਤੇ ਆਪੇ ਫਰਮ ਪੈਂਦੇ ਹੁੰਦੇ ਨੇ, ਇਹਨਾਂ ਕੋਲ ਰਿਪੋਰਟਾਂ ਪਹੁੰਚ ਜਾਂਦੀਆਂ ਨੇ ਬੜੀ ਛੇਤੀ, ਪਰ ਜਦੋਂ ਆਹ ਏਡਾ ਵੱਡਾ ਘਾਣ ਹੋ ਰਿਹਾ ਹੈ, ਉਹਦੇ ਉੱਤੇ ਇਹਨਾਂ ਦੀ ਕੋਈ ਮਤਲਬ ਬਿਆਨਬਾਜ਼ੀ ਨਹੀਂ ਆਉਂਦੀ। ਕੀ ਛੋਟੇ ਸਾਹਿਬਜ਼ਾਦਿਆਂ ਦਾ ਵੀਰ ਦਿਵਸ ਮਨਾਉਣਾ ਹੀ ਸਿਰਫ ਇੱਕ ਆ, ਵੀਰ ਬਾਲ ਦਿਵਸ ਮਨਾ ਲਿਆ, ਕੀ ਉਹਨਾਂ ਦੀ ਝਾਕੀ ਦਿਖਾ ਕੇ ਨਹੀਂ ਦੱਸਿਆ ਜਾ ਸਕਦਾ ਕਿ ਆਹ ਵੀ ਕੁਰਬਾਨੀਆਂ ਕਰਨ ਵਾਲੇ ਯੋਧੇ ਹਨ? ਇਹਦੇ ਨਾਲ ਆਪਾਂ ਨਾ ਜਿਹੜੀ ਗੱਲ ਤੁਸੀਂ ਵੀਰ ਬਾਲ ਦਿਵਸ ਦੀ ਗੱਲ ਕੀਤੀ ਸੀ, ਉਹਦੇ ਤੇ ਅਤਾਜ ਸ਼੍ਰੋਮਣੀ ਕਮੇਟੀ ਨੇ ਬਿਠਾਇਆ ਸੀ, ਜਹਿਦਰ ਨੇ ਬਿਠਾਇਆ ਸੀ, ਸਾਡੀਆਂ ਸਿੱਖ ਸੰਸਥਾ ਨੇ ਬਿਠਾਇਆ, ਬਿਲਕੁਲ ਬਿਲਕੁਲ, ਤੇ ਉਹ ਉਹਨਾਂ ਨੇ ਚੇਂਜ ਨਹੀਂ ਕੀਤਾ ਅਜੇ ਤੱਕ, ਬਿਲਕੁਲ। ਹੁਣ ਬਕਾਇਦਾ ਤੌਰ ਤੇ ਰਾਜ ਸਭਾ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਨੇ ਪੰਜਾਬ ਤੋਂ, ਵਿਕਰਮ ਸਿੰਘ ਸਾਹਨੀ, ਉਹਨਾਂ ਨੇ ਇੱਕ ਨਵੀਂ ਮੰਗ ਰੱਖੀ ਹੈ। ਉਹਨਾਂ ਨੇ ਮੰਗ ਰੱਖੀ ਆ ਵੀ ਤੁਸੀਂ ਇਹ ਤੇ ਜਦੋਂ ਵੀਰ ਬਾਲ ਦਿਵਸ ਮਨਾ ਲਿਆ ਤੇ ਕੀਤਾ, ਨਾਲ ਇੱਕ ਨੈਸ਼ਨਲ ਸਾਹਿਬਜ਼ਾਦਾ ਬਰੇਵਰੀ ਅਵਾਰਡ ਵੀ ਬਣਾਇਆ ਜਾਵੇ। ਹੁਣ ਸਵਾਲ ਪੈਦਾ ਹੁੰਦਾ, ਉਹ ਦਿੱਤਾ ਕਿਹਨੂੰ ਜਾਵੇ? ਸਿੱਖ ਪੰਥ ਦੇ ਵਿੱਚ ਇੱਕ ਚੀਜ਼ ਹੈ ਵੀ ਜਦੋਂ ਅਸੀਂ ਪੰਥ ਰਤਨ ਕਿਸੇ ਦਿੰਦੇ, ਅਸੀਂ ਉਦੋਂ ਦਿੰਦੇ ਜਦੋਂ ਉਹ ਬੰਦਾ ਦੁਨੀਆਂ ਤੋਂ ਚਲੇ ਜਾਂਦਾ, ਬਿਲਕੁਲ। ਕਿਉਂ ਦਿੰਦੇ ਆ? ਵੀ ਕੋਈ ਗਲਤੀ ਨਾ ਕਰੇ, ਉਹ ਜਿਹੜਾ ਜਿਉਂਦਾ ਬੰਦਾ ਜੇ ਉਹ ਗਲਤੀ ਕਰਦਾ ਤੇ ਫਿਰ ਉਸ ਅਵਾਰਡ ਦੀ ਕੋਈ ਵੀ ਅਹਿਮੀਅਤ ਨਹੀਂ ਰਹਿ ਜਾਂਦੀ। ਬਿਲਕੁਲ ਸਹੀ ਕਿਹਾ ਤੁਸੀਂ, ਬਿਲਕੁਲ ਸਹੀ ਕਿਹਾ। ਕੋਈ ਉਹ ਕੋਈ ਫਕਰੇ ਕੌਮ ਦਿੱਤਾ ਗਿਆ ਪੰਥ ਰਤਨ, ਉਸ ਤੋਂ ਬਾਅਦ ਕਿੰਨੀਆਂ ਗਲਤੀਆਂ ਹੋਈਆਂ, ਉਹਦੀ ਅਹਿਮੀਅਤ ਰਹਿ ਗਈ? ਆ ਤੇ ਹੁਣ ਮਾਫੀਆਂ ਮੰਗਦੇ ਫਿਰਦੇ। ਇੱਕ ਕਾਲ ਲੈ ਲਈ, ਕਾਫੀ ਸਮੇਂ ਤੋਂ ਫਲੈਸ਼ ਕਰ ਰਹੀ ਹੈ। ਵੈਲਕਮ ਜੀ, ਲੋ ਲੋ ਲੋ। ਹੈਲੋ, ਹਾਂਜੀ ਸਰ, ਰਿਟਸ ਤੋਂ। ਹਾਂਜੀ, ਇੰਟਰਵਿਊ ਚੱਲਦੀ ਪਈ ਜੀ, ਰਿਟਸ ਵਾਲੇ ਜਲਦੀ ਕਰ ਦਿਓ। ਅੱਛਾ, ਜਿਹੜਾ ਪੱਟੀ ਸਾਹਿਬ ਵਾਈਂਡ ਅਪ ਕਰਦੇ ਆ, ਚਲੋ ਝਾਕੀ ਨੂੰ ਲੈ ਕੇ ਹਰ ਸਾਲ ਹੀ ਰੋਣਾ ਪਾਇਆ ਜਾਂਦਾ ਜੀ, ਹਰ ਸਾਲ ਹੀ ਗੋਂਗਲੂਆਂ ਤੋਂ ਮਿੱਟੀ ਝੜ ਜਾਂਦੀ ਹੈ, ਹਰ ਸਾਲ ਹੀ ਇਹ ਕੰਮ ਹੁੰਦਾ ਹੈ। ਇਜ਼ਰਾਈਲ ਸਫਾਰਤਖਾਨੇ ਦੇ ਕੋਲ ਧਮਾਕੇ ਨੇ ਕਈ ਪ੍ਰਕਾਰ ਦੇ ਸ਼ੰਕੇ ਪ੍ਰਗਟ ਕੀਤੇ ਨੇ, ਜਿਹੜਾ ਬੜਾ ਵੱਡਾ ਹੋਇਆ ਉਹਦੇ ਨਾਲ ਕਾਫੀ ਗੱਲਾਂ ਉੱਠ ਕੇ ਸਾਹਮਣੇ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ? ਚਨਕਿਆਪੁਰੀ ਚੰਦਰ ਗੁਪਤ ਮੋਰੀਆ ਦੇ ਜਿਹੜੇ ਖਾਸਮ ਖਾਸ ਸੀਗੇ ਚਨਕਿਆ, ਉਹਨਾਂ ਦੇ ਨਾਂ ਤੇ ਰੱਖੀ ਗਈ।
ਇੱਥੇ ਇਜ਼ਰਾਈਲ ਦੀ ਜਿਹੜੀ ਅੰਬੈਸੀ ਆ ਉਹਦੇ ਕੋਲ ਜਿਹੜਾ ਇਹ ਧਮਾਕਾ ਹੋਇਆ ਵਾ ਇਹਨੂੰ ਰਸਾਇਣਕ ਵੀ ਕਿਹਾ ਜਾਂਦਾ ਤੇ ਬਾਕੀ NIA ਬਕਾਇਦਾ ਤੌਰ ਤੇ ਜਿਹੜੀ ਆ ਉੱਥੇ ਜਾਂਚ ਕਰ ਰਹੀ। NIA ਨੂੰ ਇੱਕ ਲੈਟਰ ਮਿਲਿਆ ਵਾ ਜਿਹਦੇ ਵਿੱਚ ਉੱਥੋਂ ਦੀ ਅੰਬੈਸੀ ਨੂੰ ਤੇ ਇਜ਼ਰਾਈਲ ਨੂੰ ਕਾਫੀ ਮੰਦਾ ਚੰਗਾ ਬੋਲਿਆ। ਹੁਣ ਸਵਾਲ ਇਹ ਪੈਦਾ ਹੁੰਦਾ ਇਹ ਪਹਿਲਾ ਧਮਾਕਾ ਨਹੀਂ, ਦੋ ਵਰੇ ਪਹਿਲਾਂ 2021 ਚ ਵੀ ਉਦੋਂ ਇਸ ਸਿਫਾਰਤ ਲੱਗ ਕੇ ਇੱਕ ਧਮਾਕਾ ਹੋਇਆ ਸੀਗਾ ਤੇ ਉਸ ਟਾਈਮ ਤੇ ਭਾਵੇਂ ਨੁਕਸਾਨ ਕੋਈ ਨੀ ਹੋਇਆ, ਲਾਗੇ ਖੜੀਆਂ ਕਾਰਾਂ ਦੇ ਸ਼ੀਸ਼ੇ ਟੁੱਟ ਗਏ ਸੀ ਲੇਕਿਨ ਜਾਨੀ ਮਾਲੀ ਨੁਕਸਾਨ ਕੋਈ ਪਤਾ ਨਹੀਂ ਚੱਲਿਆ। ਲੇਕਿਨ ਇੱਥੋਂ 1.25 ਕਿਲੋਮੀਟਰ ਦੂਰੀ ਦੇ ਉੱਤੇ ਬਕਾਇਦਾ ਤੌਰ ਤੇ ਵਿਜੇ ਚੌਕ ਤੋਂ ਸੀ ਬੀਟਿੰਗ ਰੀਟਿੰਗ ਸਰਮੀ ਚੱਲ ਰਹੀ ਜਿੱਥੇ ਰਾਸ਼ਟਰਪਤੀ ਵੀ ਮੌਜੂਦ ਸੀ, ਪ੍ਰਧਾਨ ਮੰਤਰੀ ਮੌਜੂਦ ਸੀ, ਸਾਰੇ ਮੌਜੂਦ ਸਨ। ਇੰਨੀ ਸਿਕਿਉਰਿਟੀ ਜ਼ੋਨ ਦੇ ਵਿੱਚ ਜੇ ਧਮਾਕਾ ਹੁੰਦਾ ਤੇ ਸਾਡੀਆਂ ਏਜੰਸੀਆਂ ਕਿੱਥੇ ਛੁੱਟੀਆਂ ਪਈਆਂ। 2012 ਦੇ ਵਿੱਚ ਇੱਕ ਕਾਰ ਚ ਧਮਾਕਾ ਹੋਇਆ ਸੀ ਤੇ ਇਜ਼ਰਾਈਲੀ ਦੇ ਦੂਤ ਵਾਲੇ ਅੰਬੈਸਡਰ ਸੀ ਉਹਨਾਂ ਦੀ ਪਤਨੀ ਉੱਚ ਫੱਟੜ ਹੋਈ ਸੀ। ਇਹ ਤੀਸਰਾ ਧਮਾਕਾ ਹੋਣ ਦੇ ਬਾਵਜੂਦ ਜੇ ਸਾਡੀਆਂ ਅਜੇ ਤੱਕ ਸੁੱਤੀਆਂ ਪਈਆਂ ਨੇ ਏਜੰਸੀਆਂ, ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ, ਨਹੀਂ ਪਤਾ ਲੱਗਦਾ ਉਹ ਸਿਕਿਉਰਿਟੀ ਜ਼ੋਨ ਦੇ ਵਿੱਚ ਜਿੱਥੇ ਆਮ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ, ਤੇ ਫਿਰ ਧਮਾਕੇ ਕਿਵੇਂ ਹੋ ਰਹੇ, ਕਿੱਥੋਂ ਹੋ ਰਹੇ? ਹੁਣ ਦੋ ਬੰਦੇ ਇਹਨਾਂ ਰਾਊਂਡ ਅਪ ਕੀਤੇ ਜਿਹੜੀ CCTV ਕੈਮਰੇ ਚ ਪਹਿਲਾਂ ਵੇਖੇ ਕਿ ਉਸ ਇਲਾਕੇ ਚ ਘੁੰਮ ਰਹੇ ਸੀਗੇ। ਜੀ ਜੀ, ਘੁੰਮਣਾ ਕੋਈ ਗਨਾ ਜੇ ਫੜੇ ਆ ਦੇ। ਲੇਕਿਨ ਜਿਹੜੀਆਂ ਸਾਡੀਆਂ ਏਜੰਸੀਆਂ ਕਰੀਆਂ ਵੀ ਇਜ਼ਰਾਈਲ ਤੇ ਇੰਡੀਆ ਜਿਹੜੇ ਅੱਤਵਾਦ ਦੇ ਬਹੁਤ ਖਿਲਾਫ ਨੇ, ਇਹ ਅੱਤਵਾਦੀਆਂ ਦੀ ਕਾਰਵਾਈ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੀਸਰਾ ਧਮਾਕਾ ਹੋ ਗਿਆ ਲੇਕਿਨ ਅਜੇ ਵੀ ਅਸੀਂ ਸਾਡੇ ਹੱਥ ਪੱਲੇ ਕੁਛ ਨਹੀਂ ਪੈ ਰਿਹਾ, ਕਿਤੇ ਵੀ ਕੌਨਕ੍ਰੀਟ ਸਿੱਟੇ ਤੇ ਨਹੀਂ ਪੁੱਛ ਸਕੀਆਂ ਸਾਡੀਆਂ ਏਜੰਸੀਆਂ ਵੀ ਉੱਥੇ ਹੋਇਆ ਕੀ ਹੈ। ਅੱਛਾ ਪੱਟੀ ਸਾਹਿਬ, ਆਖਰੀ ਕੁਇਕਲੀ ਮਾਤਰ ਭਾਸ਼ਾ ਜਿਹੜੀ ਹੈ ਉਸ ਨੂੰ ਲੈ ਕੇ ਜਿਹੜੇ ਸੁਹਿਰਦ ਨੇ ਉਹ ਸੁਹਿਰਦ ਹੁੰਦੇ ਨੇ। ਕਰਨਾਟਕ ਤੋਂ ਇੱਕ ਵਾਰੀ ਫਿਰ ਤੋਂ ਬੈਂਗਲੁਰੂ ਦੀਆਂ ਸੜਕਾਂ ਤੇ ਲੋਕਲ ਭਾਸ਼ਾ ਦੀ ਬਜਾਏ ਮਾਤ ਭਾਸ਼ਾ ਪ੍ਰੇਮੀਆਂ ਨੇ ਜਿਹੜੀ ਅੰਗਰੇਜ਼ੀ ਵਿੱਚ ਲਿਖੇ ਬੋਰਡਾਂ ਤੇ ਕਾਲੀ ਸਿਆਹੀ ਫੇਰੀ ਸੀ, ਜਿਵੇਂ ਲੱਖੇ ਸਿਧਾਣੇ ਨੇ ਵੀ ਫੇਰੀ ਸੀਗੀ। ਇੱਥੇ ਮਾਮਲਾ ਕੁਝ ਹੋਰ ਸੀ, ਇੱਥੇ ਉਹਦਾ ਵਿਰੋਧ ਵੀ ਹੋਇਆ ਪਰ ਉੱਥੇ ਵਿਰੋਧ ਨਹੀਂ ਹੋ ਰਿਹਾ, ਉੱਥੇ ਸਾਥ ਦੇ ਰਹੇ ਨੇ ਲੋਕ ਉਸ ਖਿੱਤੇ ਦੇ। ਉੱਥੋਂ ਦੀ ਬ੍ਰਹਮਤ ਬੈਂਗਲੁਰੂ ਮਿਊਂਸਪਲ ਕਾਰਪੋਰੇਸ਼ਨ ਉਹਨਾਂ 25 ਤਰੀਕ ਨੂੰ 25 ਦਸੰਬਰ ਨੂੰ ਇੱਕ ਆਦੇਸ਼ ਜਾਰੀ ਕੀਤਾ ਵੀ ਜਿਹੜੇ ਲੋਕਾਂ ਨੇ ਇੱਥੇ ਆਪਣੇ ਜਿਹੜੇ ਨੇਮ ਪਲੇਟਸ ਵਗੈਰਾ ਜਾਂ ਬੋਰਡ ਵਗੈਰੇ ਅੰਗਰੇਜ਼ੀ ਤੇ ਹਿੰਦੀ ਚ ਲਗਾਏ ਉਹ ਕੰਨੜ ਚ ਲਗਾਓ, ਅੱਛਾ ਰੱਖ, ਜਾਂ ਕੰਨੜ ਭਾਸ਼ਾ ਵੀ ਨਾਲ ਐਡ ਕਰ। ਲੇਕਿਨ 28 ਤਰੀਕ ਤੱਕ ਉਹਨਾਂ ਦਿੱਤਾ ਸੀਗਾ ਉਹਨਾਂ ਨੂੰ ਅਲਟੀਮੇਟਮ, ਤੇ 28 ਤਰੀਕ ਤੱਕ ਜਦੋਂ ਨਹੀਂ ਕੁਛ ਹੋਇਆ ਤੇ ਫਿਰ ਉੱਥੋਂ ਦੀ ਇੱਕ ਕਰਨਾਟਕ ਰਕਸ਼ਨਾ ਵੇਦਕ ਗਰੁੱਪ ਆ ਉਹਦੇ ਪ੍ਰਧਾਨ ਨੇ ਨਰੈਣ ਗੌੜਾ ਉਹ ਸਾਹਮਣੇ ਆ ਗਏ। ਅੱਛਾ ਜੀ, ਉਹਨਾਂ ਨੇ ਆਪਣੇ ਸਾਥੀ ਨਾਲ ਲੈ ਆ ਤੇ ਜਿੱਥੇ ਅੰਗਰੇਜ਼ੀ ਲਿਖੀ ਸੀ ਉਹਨਾਂ ਦੇ ਉੱਤੇ ਕਾਲੀ ਸ਼ਾਹੀ ਫੇਰ ਦਿੱਤੀ, ਭਾਈ ਇਹ ਨਹੀਂ ਚੱਲਣਾ, ਇੱਥੇ ਕੰਨੜ ਭਾਸ਼ਾ ਦੇਖੋ ਤੁਹਾਨੂੰ ਕਹਿ ਚੁੱਕੇ ਸੀ। ਤੇ ਸਾਡੇ ਮੁੱਖ ਮੰਤਰੀ ਸਾਹਿਬ ਆ ਕੇ ਇਹਨਾਂ ਸੂਬਿਆਂ ਦਾ ਗੇੜਾ ਗੂੜਾ ਕੱਢ ਕੇ ਤੇ ਇੱਕ ਡੇਟ ਦਿੱਤੀ ਸੀ ਉਹਨਾਂ ਨੇ, ਯਾਦ ਹੋ ਤੁਹਾਨੂੰ? ਜੀ ਜੀ ਜੀ, ਤੇ ਉਹ ਡੇਟ ਵੀ ਲੰਘ ਗਈ ਤੇ ਕੁਛ ਵੀ ਨਹੀਂ ਹੋਇਆ, ਬਸ ਬਿਆਨਬਾਜ਼ੀਆਂ ਸੀ ਫੋਕੀਆਂ, ਹਨਾ। ਆ ਦੇਖ ਲਓ ਜਿਹਨਾਂ ਨੇ, ਜਿਹਨਾਂ ਨੂੰ ਆਪਣੀ ਮਾਤਰ ਭਾਸ਼ਾ ਨਾਲ ਪਿਆਰ ਆ, ਮੋਹ ਹੈ, ਸਤਿਕਾਰ ਕਰਨਾ ਹੈ ਆਪਣੀ ਭਾਸ਼ਾ ਦਾ, ਤੇ ਫਿਰ ਅਗਲੇ ਆਏ ਕਿ ਨਹੀਂ ਮੈਦਾਨ ਦੇ ਵਿੱਚ? ਤੇ ਸਾਡੇ ਇੱਥੇ ਮਾਤਰ ਭਾਸ਼ਾ ਦੇ ਨਾਂ ਤੇ ਰੋਟੀਆਂ ਸੇਕਣ ਵਾਲੇ, ਪ੍ਰਸਿੱਧੀਆਂ ਪ੍ਰਾਪਤ ਕਰਨ ਵਾਲੇ ਅਕਿਰਤ ਘੰਤਾ ਉਸੇ ਨੂੰ ਦਿਖਾ ਗਏ ਨੇ ਪੇਠ, ਹਨਾ। ਕਿਆ ਬਾਤ ਹੈ, ਕੀ ਕਹੋਗੇ ਤੁਸੀਂ? ਬੋਲੋ। ਚਲੋ ਵੈਣੀ ਵੇ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਵੈਰੀ ਮੱਚ, ਸਤਿ ਸ੍ਰੀ ਅਕਾਲ, ਭੁੱਲਾ ਚੁੱਕਾਂ ਦੀ ਮਾਫੀ, ਰੱਬ ਰਾਖਾ। You're listening to CNN Toronto, Chawla News Network, Toronto.